अस्सलाम वालेकुम सब भाइयों ਨੂੰ ਤਵੇ ਦੇ ਔਰ ਡਿਸਕਾਂ ਦੇ ਮੁਤਲਕ ਵੀਡੀਓ ਬਣਾਈ ਹੈ। ਫਾਰਚੂਨਰ 2021 ਮਾਡਲ ਹੈ। ਇਹਦੇ 'ਚ ਬ੍ਰੇਕ ਦਾ ਬਹੁਤ ਮਸਲਾ ਆਉਂਦਾ, ਬ੍ਰੇਕ ਮਾਰਨੇ ਗੱਡੀ ਪੂਰੀ ਧੜਕਦੀ ਹੈ। ਠੀਕ ਹੈ, ਇਹਦੀ ਕੀ ਇhtiyat ਹੈਗੀ ਹੈ ਔਰ ਕਿਸ ਵੇਲੇ ਤੋਂ ਤਵਾ ਵਿੰਗਾ ਹੁੰਦਾ ਹੈ। ਡਿਸਕਾਂ ਜਦੋਂ ਵੀ ਇਸਤੇਮਾਲ ਕਰੋ ਜੈਨੂਅਨ ਇਹਦੇ 'ਚ ਇੱਕ ਕਾਲੀਆਂ ਆਉਂਦੀਆਂ ਨੇ, ਇੱਕ ਆਉਂਦੀਆਂ ਨੇ ਗ੍ਰੀਨ। ਉਹ 2000 ਰੁਪਏ ਦਾ ਰੇਟ ਦਾ ਫਰਕ ਹੁੰਦਾ। ਠੀਕ ਹੈ, ਉਸ ਤੋਂ ਬਾਅਦ ਗੱਡੀ ਅਗਰ ਗਰਮ ਹੈਗੀ ਹੈ ਫੌਰੀ ਸਰਵਿਸ ਨਾ ਕਰਾਓ, ਉਹਦੀ ਵਜ੍ਹਾ ਤਵਾ ਜਿਹੜਾ ਨਾ ਉਹ ਵੱਟ ਆ ਜਾਂਦਾ ਹੈ। ਠੀਕ ਹੈ, ਉਹਦੀ ਵਜ੍ਹਾ ਤੋਂ ਜਿਹੜਾ ਨਾ ਫਿਰ ਬ੍ਰੇਕ ਲਾਵਾਂਗੇ ਧੜਕੇਗੀ ਗੱਡੀ। ਹਮੇਸ਼ਾ ਗੱਡੀ ਠੰਡੀ ਗੱਡੀ ਨੂੰ ਸਰਵਿਸ ਕਰਾਓ, ਤਵੇ ਗਰਮ ਨਾ ਹੋਣ। ਅਕਸਰ ਹੁੰਦਾ ਲੋਕ ਸਫ਼ਰ ਤੋਂ ਆਏ ਨੇ ਆਉਂਦੇ ਸਰਵਿਸ ਕਰਵਾਤੀ, ਉਹਦੇ ਨਾਲ ਤਵੇ ਦੇ ਜਿਹੜਾ ਨਾ ਵੱਟ ਆ ਜਾਂਦਾ, ਉਹਦੀ ਵਜ੍ਹਾ ਤੋਂ ਬਬਲਿੰਗ ਕਰਨ ਲੱਗ ਪੈਂਦੀ। ਜਦੋਂ ਵੀ ਡਿਸਕ ਇਸਤੇਮਾਲ ਕਰੋ ਟੂਲ ਉਦੋਂ ਹੀ ਲਗਵਾਉਣਾ ਜਦੋਂ ਤੁਹਾਡੀ ਤਵੇ ਜਿਹੜੇ ਨਾ ਟੇਢੇ ਹੋਣ, ਬ੍ਰੇਕ ਲਾ ਰਹੇ ਬਬਲਿੰਗ ਕਰ ਰਹੀ, ਉਦੋਂ ਟੂਲ ਲਗਵਾਉਣਾ, ਅਦਰਵਾਈਜ਼ ਟੂਲ ਨਹੀਂ ਲਗਵਾਉਣਾ। ਤੇ ਕੋਸ਼ਿਸ਼ ਕਰੋ ਡਿਸਕਾਂ ਜਿਹੜੀਆਂ ਜੈਨੂਅਨ ਇਸਤੇਮਾਲ ਕਰੋ। ਦੇਸੀ ਡਿਸਕਾਂ MK ਅਟਾਚੀ ਦੀਆਂ ਆਟੋ ਗੱਡੀ 'ਚ ਡਿਸਕਾਂ ਇਸਤੇਮਾਲ ਨਾ ਕਰੋ। ਚਲੋ ਹੁਣ ਅਸੀਂ ਕੰਮ ਸਟਾਰਟ ਕਰਨੇ ਆ। डिस्पैड जी ਅਸੀਂ ਡਿਸਪੈਡ ਦੇ ਕੱਢੇ ਨੇ ਤੇ ਡਿਸਪੈਡ ਦੇ ਖਰਾਬ ਨੇ। ਅੱਛਾ ਤੇ ਹੁਣ ਤਵਿਆਂ ਨੂੰ ਟੂਲ ਲਵਾਉਣਾ ਹੈਗਾ ਉਹਦੇ ਤੇ ਜਦੋਂ ਵੀ ਡਿਸਪੈਡ ਨਵੇਂ ਪਾਓ ਤੇ ਤਵਿਆਂ ਨੂੰ ਟੂਲ ਲਾਜ਼ਮੀ ਲਵਾਓ। ਤੇ ਇਹ ਦੇਖੋ ਨਾ ਡਿਸਪੈਡ ਖਤਮ ਨੇ ਤੇ ਨਾਲੇ ਜੈਨੂਅਨ ਪਾਣੇ ਨੇ। ਠੀਕ ਹੋ ਗਿਆ ਜੈਨੂਅਨ ਜਾਂ ਟੋਟਾ ਦੇ ਹਾਂਜੀ ਟੋਟਾ ਦੇ ਨੇ। ਤੇ ਦੇਖੋ ਲੈਦਰ ਕਿੰਨਾ ਕੁ ਰਹਿ ਗਿਆ ਇਹਦਾ, ਤੇ ਜੇ ਇਹ ਜ਼ਿਆਦਾ ਹੋਏ ਆ ਤੇ ਤਵੇ ਖਰਾਬ ਹੋ ਜਾਣਗੇ। यार तेल पा ये इसका बैलेंस कर रहे हैं जी आप? हाँ जी। साथ साथ बताते भी जाए लाल साहब। ये अभी हमने इसको बैलेंस में सीधा करके बांधा है मशीन पे। अच्छा डिस्क को अभी हम इसको टूल लगा के इसकी वो जो सी ये लाइनिंग है जो सी ये ख़त्म करनी है। ठीक है, तो जितने भी ग्रेने हैं हाँ जी और लाइन वगैरह क्या बोले तो हाँ ये खत्म करनी है। हाँ जी, इसका जो सा वो टेढ़ापन है वो सीधा करना है हमने।
ਅੱਛਾ ਜੀ, ਹੁਣ ਇਹਨੂੰ ਨਾ ਟੂਲ ਅਸੀਂ ਲਾ ਦਿੱਤਾ ਹੈਗਾ। ਟੂਲ ਲੱਗਣ ਤੋਂ ਬਾਅਦ ਇਹਨੂੰ ਅਸੀਂ ਹੁਣ ਫਿਨਿਸ਼ਿੰਗ ਕਰਨੀ ਹੈ। ਇਹਦੇ ਜਿਹੜੇ ਉਹ ਜ਼ਰਾਤ ਹੈਗੇ ਨੇ ਟੂਲ ਦੇ, ਉਹ ਤੋਂ ਖਤਮ ਕਰਨੇ ਨੇ। ਡਿਸਕ ਨੂੰ ਪਾਲਿਸ਼ ਕਰ ਦੇਣੀ। ਪਾਲਿਸ਼ ਕਰਕੇ ਤੇ ਇਹ ਹੁਣ ਰੈਡੀ ਹੋ ਗਈ। ये अब दूसरी डिस्क भी तैयार हो गई है। इसको हमने पॉलिश करना है। अब वगैरह वो भी थोड़ा बताएं। ये स्क्रीन पे मेरा नंबर भी चल रहा है और एड्रेस भी चल रहा है। ਅਜੇ ਨਹੀਂ ਇਹ ਜਰਮਨ ਡਿਸਕਾਂ ਨੇ ਜੀ। ਜਰਮਨ ਡਿਸਕਾਂ ਲਾਉਣ ਲੱਗੇ ਆ, ਠੀਕ ਹੈ। ਤੇ ਜਰਮਨ ਡਿਸਕ ਦੀ ਨਿਸ਼ਾਨੀ ਹੈ ਕਿ ਇਹਦਾ ਕੋਡ ਹੁੰਦਾ ਹੈਗਾ, ਠੀਕ ਹੈ। ਟੋਟਾ ਲਿਖਿਆ ਹੋਇਆ ਹੈਗਾ, ਇਹਦਾ ਕੋਡ ਹੁੰਦਾ ਹੈਗਾ। ਡਿਸਕ ਪੈਡ ਦਾ ਰੇਟ, ਜਿਹੜੀ ਜਰਮਨ ਡਿਸਕ ਪੈਡ ਦਾ ਰੇਟ ਹੈਗਾ 14,500 ਔਰ ਅੱਜ ਦਾ ਰੇਟ ਹੈ, ਤੇ ਉਹਨਾਂ ਨੇ ਆਪਾਂ ਨੂੰ ਦਿੱਤੇ 14,300 ਦਾ। ਵੀਲ ਨਾਲ ਟਾਇਰ ਫਿੱਟ ਕਰਨ ਲੱਗੇ ਆ। ਗੱਡੀ ਕੰਪਲੀਟ ਹੋ ਗਈ ਹੈ। ਵੀਲ ਚਾਹ ਦਿੰਦੇ ਹੋ, ਵੀਲ ਲਾਉਣ ਲੱਗੇ ਜੀ ਹੁਣ ਗੱਡੀ ਦਾ। ਲੋ ਜੀ, ਸਾਡੀ ਅੱਜ ਦੀ ਵੀਡੀਓ ਕੰਪਲੀਟ ਹੋ ਗਈ ਹੈ। ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾइब ਜ਼ਰੂਰ ਕਰਨਾ। ਨੈਕਸਟ ਕਿਸੇ ਹੋਰ ਵੀਡੀਓ ਦੇ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਅੱਲਾ ਹਾਫਿਜ਼।